आज दी वीडियो दाढ़ी मुछा जल्दी किस तरह ग्रो करिए। विटामिन ई कैप्सूल, कोकोनट ऑयल, प्याज। ओ मैनू कहती मित्रा तू मुछ रखिया, मैं कह जच दी सानू भी लोता। मुछा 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 ना बहुत ट्रेंड है। हाँ जी, सत श्री अकाल जी सारण, मैं थोड़ा अपना दिगपाल, उम्मीद करता तुम सारे वधिया होवोंगे। तो अज आप लेके आए थोड़ी सारे की डिमांड से भी मुछा ग्रोथ जल्दी किस तरह होना है ना। बहुत सारे कमेंट आए वीरां दे ते वीरे भी मुछा मुछा दे वीडियो बनाओ है ना, विचों की ग्रो नहीं हो रही है ना, मुछा वध नहीं रही। आप थोड़ी सारे डिमांड से आप मुछा की ग्रोथ की वीडियो लेके आए हाँ। तो बहुत सारे वीर ना मुछा बहुत कुछ यूज करते हैं, नहीं बद रही है ना। मैं पिछले वीडियो बनाई थी देसी घ्यो की वीडियो बनाई थी, बहुत सारा उन्होंने प्यार दिता। तो कई वीर ना देसी कई कमेंट पढ़े मैं वीर भी देसी घ्यो ला के भी मुछा ग्रोथ नहीं हो रही है ना। तो सब कुछ सिखाने के डिपेंड है ना, कुछ लगन के डिपेंड है, किसी को फोका पानी लग जाता, किसी को कुछ है ना। तो जो भी चीज़ आपू जिन्हों देसी घे ना मुछा बद गई तो उन्होंने तो गुड लक है ना। जिन्हों की नहीं बदिया वह नाराज ना हो। आप एक होर घरेलू नुस्खा लैके आए हैं मुछा की ग्रोथ वास्ते है ना। तुम उन्हों मुछा की ग्रोथ बढ़ा सकते हो, तो अपनी बीड भी बढ़ा सकते हो अपनी इतने है ना, दाढ़ी तो ला के तुम जाने की दाढ़ी भी बढ़ा सकते हो। जाने की मुछा के ग्रोथ वास्ते है ना, बहुत वधिया बेनीफिट है वह। तो बहुत गल् ना करते, चलो आप बढ़िया पैक वाले भी किस तरह तैयार होना है ना। तो पैक तैयार होने तो पहला भी जिन्हों दुछा देसी घे न ग्रोथ हो रही तो उन्होंने यूज करने की बिल्कुल लड़ नहीं है ना। भी देसी घे जे तो देसी घे ना अपना थोड़ा बेनीफिट हो रहा है ना, बढ़ रही मुछा तो फिर तुम उस पैक वाल सोचो भी ना है ना लाने है ना। जिन्हें ये वीडियो उन्होंने वीर वास्ते है जिन्हें भी देसी घ्यो भी फर्क नहीं पा रहा है ना। भी कई यूज़ करते महीना हो गया, डेढ़ महीना हो गया, देसी घे भी फर्क नहीं पै रहा, ग्रोथ नहीं हो रही है ना। तो उन्होंने आप वीडियो लैके आए हैं। तो चलो बढ़ते हैं भी आप किस तरह मिश्रण तैयार करना। सब तो पहले लेना आप प्याज, तो एक आप प्याज न पहले सब तो पहले आप प्याज लेना, तो फिर आप प्याज में कद्दूकस करना। चाह पौनी आ जो भी आप कद्दूकस किया माल वजह आप चाह पौनी पा लेना माल गदाम जहा। आप सिंपल छोटे छोटे दो प्याज ले सीगे, ते उदों आप कद्दूकस कर लिया। कद्दूकस करके आप इहदे विचों इहदा रस कढ दांगे। इहदा आप चमचे नाल दबा के इहदा रस जिहा कढ दांगे सारा हाँ प्याज का। ये प्याजा का पानी जिहड़ा आप कद्दूकस कढ़िया एक, यह तो दूजे नंबर से लावांगे आप नारियल का तेल है ना, कोकोनट ऑयल कहिंदे जिहनूं आपां पंजाबी च कहिंदे नारियल का तेल। तो तीजे नंबर से लावांगे आप एक ये होंदे जी विटामिन ई दे कैप्सूल, विटामिन ई दे कैप्सूल होणगे है ना जैल वाले। तो इन्हों बना जी आप हूँ आप बना लगे हाँ मिश्रण, तुम ध्यान गोल करनी है ना। तो आप प्याजा का जोड़ा आप कद्दूकस करके क्ढिया है ना रस जहा प्याजा का, तो दो चमचे ये लेने आप एक दो चमचे आप प्याजा के रस दे, ते कोकोनट ऑयल है ना नारियल का तेल, तो ते दो चमचे आप लवेंगे एक दो ठीक है जी। तो हूँ आप
ਲਵਾਂਗੇ ਇਹਦੇ 'ਚੋਂ ਇੱਕ ਕੈਪਸੂਲ ਵਿਟਾਮਿਨ ਈ ਵਾਲਾ, ਇੱਕ ਕੈਪਸੂਲ ਵਿਟਾਮਿਨ ਈ ਵਾਲਾ ਇਹਦੇ ਵਿੱਚ ਪਾਵਾਂਗੇ ਆਪਾਂ। ਇਹਦਾ ਜੈਲ ਜਿਹਾ ਕੱਢ ਕੇ ਆਪਾਂ ਇਹਦੇ ਵਿੱਚ ਪਾਤਾ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਨਾ। ਪ੍ਰੋਜੈਕਟ ਆਪਣਾ ਤਿਆਰ ਹੈ ਹੈ ਨਾ। ਅਤੇ ਇਹਨੂੰ ਯੂਜ਼ ਕਿੱਦਾਂ ਕਰਨਾ, ਅਤੇ ਹਾਂਜੀ, ਅਤੇ ਆਹ ਆਪਣਾ ਮਿਸ਼ਰਣ ਤਿਆਰ ਹੋ ਚੁੱਕਿਆ ਜੀ, ਠੀਕ ਹੈ ਜੀ। ਅਤੇ ਇਹਦੇ ਵਿੱਚ ਕੀ ਪਾਇਆ ਆਪਾਂ, ਇਹਦੇ ਵਿੱਚ ਇੱਕ ਆਪਾਂ ਪਿਆਜ਼ ਯੂਜ਼ ਕੀਤਾ, ਅਤੇ ਨੰਬਰ 2 ਕੋਕੋਨਟ ਓਇਲ, ਨਾਰੀਅਲ ਦਾ ਤੇਲ ਯੂਜ਼ ਕੀਤਾ, ਅਤੇ ਨੰਬਰ 3 ਇੱਕ ਵਿਟਾਮਿਨ ਈ ਦੇ ਜੈਲੀ ਕੈਪਸੂਲ ਆਉਂਦੇ ਹੁੰਦੇ ਜੀ, ਵਿਟਾਮਿਨ ਈ ਵਾਲੇ, ਅਤੇ ਆਪਾਂ ਇੱਕ ਓਕ ਯੂਜ਼ ਕੀਤਾ। ਬਣਾ ਕੇ ਨਾ ਕਿਸੇ ਡੱਬੀ ਵਿੱਚ ਪਾ ਕੇ ਰੱਖ ਲਿਓ ਹੈ ਨਾ। ਅਤੇ ਉਹਨੂੰ ਯੂਜ਼ ਕਿੱਦਾਂ ਕਰਨਾ, ਅਤੇ ਆਪਾਂ ਇਹਨੂੰ ਇਹ ਯੂਜ਼ ਕਰਨਾ ਆਪਾਂ ਰਾਤ ਨੂੰ, ਠੀਕ ਹੈ ਨੀ। ਰਾਤ ਨੂੰ ਸੌਣ ਲੱਗੇ ਲਾਉਣਾ ਆਪਾਂ ਹੈ ਨਾ, ਕਿਉਂਕਿ ਸਭ ਤੋਂ ਵੱਧ ਅਸਰ ਕਰਦੀ ਹੈ ਹਰ ਇੱਕ ਚੀਜ਼ ਆਪਾਂ ਰਾਤ ਨੂੰ ਅਸਰ ਕਰਦੀ ਹੈ ਨਾ। ਰਾਤ ਨੂੰ ਸੌਣ ਲੱਗਿਆ ਲਾਉਣਾ ਆਪਾਂ। ਯੂਜ਼ ਕਿੱਦਾਂ ਕਰਨਾ, ਤੁਸੀਂ ਇਹਨੂੰ ਲਾ ਕੇ ਚੰਗੀ ਤਰ੍ਹਾਂ ਮੁੱਛਾਂ 'ਤੇ, ਮੁੱਛਾਂ ਦੇ ਜੜ ਵਿੱਚ ਚੰਗੀ ਤਰ੍ਹਾਂ ਲਾ ਕੇ ਨਾ, ਚੰਗੀ ਤਰ੍ਹਾਂ ਮੁੱਛਾਂ ਜੜ ਨੂੰ ਲਾ ਕੇ, ਅਤੇ ਆਪਾਂ ਬੀੜ 'ਤੇ ਵੀ ਯੂਜ਼ ਕਰ ਸਕਦੇ ਹਾਂ ਹੈ ਨਾ। ਕਈਆਂ ਬੀੜਾਂ ਦੀ ਆਖਣਾ ਬੀੜ ਵੀ ਜਾਣ ਕੇ ਛੋਟੀ ਛੋਟੀ ਹੁੰਦੀ ਹੈ ਨਾ, ਵੀ ਇੱਥੇ ਆ ਗਈ ਆ ਅਤੇ ਇੱਥੇ ਹੈ ਨਹੀਂ ਹੈ ਅਤੇ ਇੱਥੇ ਹੈਗੀ ਹੈ, ਅਤੇ ਤੁਸੀਂ ਉਹਨੂੰ ਉੱਥੇ ਵੀ ਲਗਾ ਸਕਦੇ ਹੋ ਹੈ ਨਾ। ਜਿੱਥੇ ਥੋੜ੍ਹਾ ਗੈਪ ਹੈ ਨਾ, ਬੀੜ ਨਹੀਂ ਆਈ, ਤੁਸੀਂ ਉੱਥੇ ਵੀ ਲਗਾ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਨਾ ਚੰਗੀ ਤਰ੍ਹਾਂ ਇਹਨੂੰ ਆਪਾਂ ਰਾਤ ਨੂੰ ਲਾ ਕੇ ਆਪਣੇ ਜੜ੍ਹਾਂ 'ਚ, ਵਾਲਾਂ ਦੀਆਂ ਜੜ੍ਹਾਂ 'ਚ ਲਾ ਕੇ ਇਹਨੂੰ ਤੁਸੀਂ ਮੁੱਛ 'ਤੇ ਬੀੜ 'ਤੇ ਹੈ ਨਾ ਲਾਓ, ਅਤੇ ਬਹੁਤ, ਤੁਸੀਂ ਸੱਚ ਮੰਨਿਓ, ਬਹੁਤ ਜਲਦੀ ਤੁਹਾਡੀ ਬੀੜ ਫਾਸਟ ਗਰੋਹ ਹੋਊਗੀ, ਬਹੁਤ ਜਲਦੀ ਗਰੋਹ ਹੋਊਗੀ ਹੈ ਨਾ। ਅਤੇ ਨੰਬਰ 2 ਇਸ ਚੀਜ਼ ਦਾ ਕੋਈ ਨੁਕਸਾਨ ਨਹੀਂ ਹੈ ਨਾ। ਇਹਦੇ ਵਿੱਚ ਆਪਾਂ ਯੂਜ਼ ਕਰਿਆ ਹੋਇਆ ਪਿਆਜ਼, ਨਾਰੀਅਲ ਤੇਲ ਅਤੇ ਵਿਟਾਮਿਨ ਈ ਦਾ ਹੈ ਨਾ। ਬਸ ਇਹਨੂੰ ਤੁਸੀਂ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਲਗਾ ਕੇ ਮੁੱਛਾਂ ਨੂੰ ਰਾਤ ਨੂੰ ਲਾ ਕੇ ਸੌਣਾ ਹੈ ਨਾ। ਅਤੇ ਇਹਨੂੰ ਯੂਜ਼ ਘੱਟੋ ਘੱਟ ਤੁਸੀਂ 1-1.5 ਮਹੀਨਾ ਯੂਜ਼ ਕਰਨਾ ਹੈ ਨਾ, ਕਿਉਂਕਿ ਹਰ ਕੋਈ ਚੀਜ਼ ਦਾ ਅਸਰ ਨਾ ਆਪਾਂ ਐਂ ਨਹੀਂ ਵੀ ਹਾਂ 2 ਦਿਨ ਲਾਇਆ 3 ਦਿਨ ਲਾਇਆ ਆਪਾਂ ਨੂੰ ਅਸਰ ਨਹੀਂ ਕੀਤਾ, ਕਿਉਂਕਿ ਘੱਟੋ ਘੱਟ ਹਰ ਇੱਕ ਚੀਜ਼ ਰਿਜ਼ਲਟ 1.5-2 ਮਹੀਨਿਆਂ ਵਿੱਚ ਨਿਕਲਦਾ ਹੈ ਨਾ। ਅਤੇ ਐਂ ਨਹੀਂ ਵੀ ਹਾਂ ਵੀ 2 ਦਿਨ ਯੂਜ਼ ਕੀਤਾ 3 ਦਿਨ ਯੂਜ਼ ਕੀਤਾ ਸਾਨੂੰ ਗਰੋਹ ਨਹੀਂ ਹੋਇਆ, ਆਪਾਂ ਦੂਜੀ ਚੀਜ਼ ਫੜ ਲਈ ਹੈ ਨਾ। ਤੁਸੀਂ ਕੋਈ ਵੀ ਚੀਜ਼ ਲਗਾਓ, ਘੱਟੋ ਘੱਟ ਉਹਨੂੰ 1.5-2 ਮਹੀਨੇ ਲਗਾਓ ਯੂਜ਼ ਕਰੋ, ਅਤੇ ਤੁਹਾਨੂੰ ਪਤਾ ਲੱਗੇਗਾ ਹਾਂ ਵੀ ਇਹਨੇ ਰਿਜ਼ਲਟ ਮੇਰੀ ਮੁੱਛਾਂ ਨੂੰ, ਦਾੜ੍ਹੀ ਨੂੰ, ਮੇਰੀ ਗਰੋਹ ਕਰਨ ਨੂੰ ਦਿੱਤਾ ਕਿ ਨਹੀਂ ਦਿੱਤਾ ਹੈ ਨਾ। ਵੀ ਐਂ ਨਹੀਂ ਵੀ 4 ਦਿਨ ਲਾਈ ਅਤੇ ਆਪਾਂ 5ਵੇਂ ਦਿਨ ਜਾਣ ਕੇ ਸਿੜਤੀ ਹੈ ਨਾ। ਅਤੇ ਤੁਸੀਂ ਇਹਨੂੰ ਯੂਜ਼ ਕਰੋ, ਅਤੇ ਬਹੁਤ ਜਲਦੀ ਤੁਹਾਡੇ ਮੁੱਛਾਂ ਬੀੜ ਗਰੋਹ ਹੋਣਗੀਆਂ। ਅਤੇ ਇਹ ਸੀਗੀ ਅੱਜ ਦੀ ਆਪਣੀ ਵੀਡੀਓ, ਮੁੱਛਾਂ ਅਤੇ ਦਾੜ੍ਹੀ ਗਰੋਹ ਕਰਨ ਵਾਸਤੇ ਇਹਦਾ ਨੁਕਸਾਨ ਕੋਈ ਨਹੀਂ ਹੈ ਹੈ ਨਾ। ਵੀ ਐਂ ਨਹੀਂ ਵੀ ਇਹ ਨੁਕਸਾਨ ਚੀਜ਼ ਕਰੇਗੀ, ਕੋਈ ਨੁਕਸਾਨ ਨਹੀਂ ਇਹਦਾ। ਅਤੇ ਬਸ ਇਸ ਚੀਜ਼ ਨੂੰ ਵਰਤੋ, ਅਸੀਂ ਚਾਹੁੰਦੇ ਹਾਂ ਵੀ ਤੁਹਾਡੀਆਂ ਫਟਾਫਟ ਮੁੱਛਾਂ ਗਰੋਹ ਹੋਣ, ਬੀੜ ਗਰੋਹ ਹੋਵੇ ਹੈ ਨਾ, ਅਤੇ ਵੀ ਤੁਹਾਡੀਆਂ ਵੀ ਖੁੰਡੀਆਂ ਮੁੱਛਾਂ ਹੋਣ ਹੈ ਨਾ। ਜੇ ਕਿਸੇ ਵੀਰ ਨੂੰ ਇਹ ਮਿਸ਼ਰਣ ਕਿਸ ਤਰ੍ਹਾਂ ਤਿਆਰ ਕੀਤਾ ਜੇ ਨਹੀਂ ਕੁਛ ਸਮਝ ਲੱਗਿਆ, ਤਾਂ ਆਪਾਂ ਇਹਦੀ ਇੱਕ ਅਲੱਗ ਤੋਂ ਇਕੱਲੀ ਮਿਸ਼ਰਣ ਵਾਲੀ ਵੀ ਕਿਸ ਤਰ੍ਹਾਂ ਤਿਆਰ ਹੋਇਆ ਹੈ ਨਾ, ਇਹ ਸਾਰਾ ਕੁਛ ਉਸ ਤੋਂ ਆਪਾਂ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਅਲੱਗ ਤੋਂ ਪਾ ਦਾਂਗੇ। ਅਗਲੀ ਵੀਡੀਓ ਆਪਾਂ ਉਹ ਪਾ ਦਾਂਗੇ, ਕਿਉਂਕਿ ਪਤਾ ਲੱਗ ਜਾਏਗਾ ਵੀ ਕਿਸ ਤਰ੍ਹਾਂ ਇਹ ਮਿਸ਼ਰਣ ਤਿਆਰ ਹੋਇਆ। ਅਤੇ ਬਸ ਇਹ ਸੀਗੀ ਅੱਜ ਦੀ ਆਪਣੀ ਵੀਡੀਓ, ਅਤੇ ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਤੇ ਮੁੱਛ ਤੁਹਾਡੇ ਭਰਾ ਦੀਆਂ ਮੁੱਛਾਂ ਕਿਸ ਤਰ੍ਹਾਂ ਲੱਗ ਰਹੀਆਂ ਹੈ ਨਾ, ਲਾਈਕ ਕਮੈਂਟ ਜ਼ਰੂਰ ਕਰਿਓ। ਅਤੇ ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ।